ਉਹ ਕਿਹੜਾ ਜੱਟ ਹੀ ਨਾ ਆ ਜਾਵੇ ਉਹ ਮੈਂ ਤਾਂ ਵਾਹ ਮੇਰੇ ਮਾਲਕਾ ਭੁੱਖਾ ਨੂੰ ਰੋਜ਼ੀ ਤੂੰ ਦੇਣਾ ਓਡਰੋ ਤੇ ਖਾਵਾਂ ਕੋਈ ਆ ਜਾਣਾ ਮਾਲਕ ਬੜੇ ਸ਼ੈਤਾਨ ਹੋ ਮੈਨੂੰ ਲੋਕ ਲੋਕ ਤੇ ਦੇ ਦਿਨ ਤੂੰ ਕੋਈ ਛਲੀਆਂ ਤਾਂ ਨਹੀਂ ਖਾਂਦਾ ਇਹ 50 ਰੁਪਏ ਦੀ ਛਲੀ ਸਾਕੂ ਅੱਲਾ ਦਿੱਤੀ ਅੱਲਾ ਦਿੱਤੀ ਏ ਸਾਕੂ ਅੱਜ ਨਹੀਂ ਥੀਂਦਾ ਨਾਲ ਮਾਲਕ ਨੂੰ ਇਹ ਮੁਕਾਲਾ ਥੀ ਮੈਨੇ ਪਰਾਂ ਮਰਦੇ ਹਾਂ ਅਸਰ ਅੱਜ ਰਾਈ ਤੇ ਖਾਣੀ ਮਕਈ ਸਾਰੀ ਖਰਾਬ ਹੋਈ ਖਲੀਏ ਨੇ ਸੇ ਸਾਰੀ ਮੇਰੇ ਪਾਸੇ ਹਿੱਲੀ ਖਲੀਏ ਇਹ ਸਾਰਾ ਨੁਕਸਾਨ ਇਹਦੇ ਵੇਖੇ ਨਾ ਕੀ ਆ ਕੋਈ ਛੱਲੀ ਮੈਨੂੰ ਆਏ ਕੀ ਹੋਇਆ ਆਏ ਛੱਲੀ ਨਾਲ ਕੀ ਹੋਇਆ ਖਲ ਲੱਗਦਾ ਕੋਈ ਕੁੱਤਾ ਖਾ ਗਈ ਨਹੀਂ ਨਹੀਂ ਕੁੱਤਾ ਇਵੇਂ ਖਾਂਦਾ ਇਹ ਤਾਂ ਕਈ ਬਲਾਂ ਖਾ ਗਈ ਇਹ ਤਾਂ ਸਾਰੀ ਮਕਈ ਮੇਰੀ ਖਾ ਜਾ ਸੀ ਜੋ ਮੈਂ ਧਿਆਨ ਨਾ ਕੀਤਾ ਤਾ ਹੈ ਇਹ ਤਾਂ ਬੜਾ ਗਲਤ ਕੰਮ ਹੋਇਆ ਪਈ ਹੈ ਕੋਈ ਆਏ ਵੇ ਕੋਈ ਇੱਥੋਂ ਆਈ ਗਈ ਹੈ ਕਿਸੇ ਗਈ ਹੈ ਆਏ ਵੇ ਓ ਨਮੂਨਿਆ ਇਹ ਕਈ ਤੂੰ ਪੁੱਛੀ ਆਈ ਛੱਲੀ ਅੱਲਾ ਤੂੰ ਪੁੱਛੀ ਹੈ ਤੈਨੂੰ ਮੈਂ ਆਂਦਾ ਵੀ ਬਾਹਰ ਨਿਕਲਾ ਬਾਹਰ ਨਿਕਲਾ ਚੰਗਾ ਕੰਮ ਹੈ ਬਾਹਰ ਨਿਕਲਾ ਅੱਲਾ ਦਾ ਨਾਮ ਸਾਰਾ ਨੁਕਸਾਨ ਕੀਤੀ ਜਾਂਦਾ ਹੈ ਮੈਨੂੰ ਮੈਂ ਕੋਈ ਸੁਣਾ ਕੇ ਓਏ ਖੁਦਾ ਦਾ ਨਾਮ ਮੈਂ ਆਂਦਾ ਵੀ ਬਾਹਰ ਨਿਕਲਾ ਮੇਰਾ ਹੀ ਹੱਕ ਖੁਦਾ ਦਾ ਨਾਮ ਹੈ ਖੁਦਾ ਦਾ ਨਾਮ ਹੈ ਡੂਮੈਂਟ ਉਂਗਰ ਪੋਸਣ ਅੱਲਾ ਦਾ ਨਾਮ ਮੰਨੋ ਸਾਈ ਮੈਂ ਕੁਬਸ ਕੋਚਾ ਮੈਂ ਪੂਰੀ ਫਸਲ ਉਂਗਰ ਖੜੇ ਕਰ ਦੇ ਵੇਖੇ ਨਾ ਪੂਰੀ ਛੱਲੀ ਤੂੰ ਤਬਾਹ ਕਰ ਸੱਟੀ ਕੋਈ ਗੱਲ ਨਹੀਂ ਇਹ ਜੱਟ ਦਾ ਖੂਨ ਵੀ ਟਪੀ ਹੈ ਜਿਹੜੀ ਤੂੰ ਦੇ ਅਸੀਂ ਬੰਦੇ ਹੀ ਨਹੀਂ ਖਾਂਦੇ ਅਸੀਂ ਕੈਸ਼ੇ ਨਹੀਂ ਖਾਂਦੇ ਜਿਵੇਂ ਤੂੰ ਖਾਧੀ ਅਸੀਂ ਤਾਂ ਦੀਆਂ ਖੋਤੇ ਨਹੀਂ ਖਾਂਦੇ ਖੋਤੇ ਨੂੰ ਰਬੋਲ ਤੇ ਖਾਂਦੇ ਨੇ ਮਰੇ ਤੂੰ ਤਾਂ ਨਮਰਾਦਾ ਹੀ ਦੇਖ ਲਈ ਅਸੀਂ ਜੇ ਬਾਂਦਰ ਖਾਂਦੇ ਨੇ ਕਿਆ ਬਾਂਦਰ ਦੇ ਪੁੱਤ ਮਾਫ ਕਰ ਦੇ ਸਹੀ ਹੋ ਚੁੱਕੋ ਗਲਤੀ ਹੋ ਗਈ ਤਾਂ ਮਾਫ ਕਰੋ ਚਾ ਇਹ ਛੱਲੀ ਤੂੰ ਸਾਰੀ ਵੰਜਾ ਸੱਟੀ ਤੈਨੂੰ ਮਾਫ ਕੀ ਤੂੰ ਕਰਾਂ ਮੈਂ ਸਹੀ ਤਾਂ ਪਈਏ ਸਾਈ ਇਹ ਸਹੀ ਪਈਏ ਜਾ ਜਾ ਸਹੀ ਪਈਏ ਕਿ ਤੂੰ ਸਹੀ ਪਈਏ ਵੀ ਖਾ ਮੈਂ ਸਹੀ ਸਾਬਤ ਪਈਏ ਮਾਫ ਕਰੋ ਸਹੀ ਪਈਏ ਮਾਫ ਕਰੋ ਚਾ ਹੈ ਮਾਫ ਕਰੋ ਜਾ ਸਹੀ ਪਈ ਮਾਫ ਕਰੋ ਚਾ ਮਾਫ ਕਰੋ ਚਾ ਛੱਲੀ ਤਾਂ ਤੂੰ ਲਈ ਖਾ ਲੈਕਨ ਅੰਦਰ ਉਂਗਰ ਖਲੋ ਉਹ ਮੈਂ ਬਾਵਾ ਇਹਦਾ ਸ਼ੈਲਰ ਕਰਾਵਣਾ ਪਉਸੀ ਇਹ ਬੰਦੇ ਪਟੇ ਸੇਣੀ ਸਹੀ ਅੰਦਰੂ ਤੇਰੇ ਹੈ ਇਹਦਾ ਕੋਈ ਇਲਾਜ ਨਾ ਸੋਚਾ ਖੁਦਾ ਦਾ ਨਾਮ ਲਓ ਇਲਾਜ ਹੁਣ ਮੈਂ ਤੈਨੂੰ ਕੀ ਦੱਸਾਂ ਦਿਲ ਤਾਂ ਕਰਦਾ ਮੈਂ ਤੈਨੂੰ ਨਾ ਦੱਸਾਂ ਜਿਹੜਾ ਤੂੰ ਮੇਰਾ ਨੁਕਸਾਨ ਕੀਤਾ ਕੋਈ ਡਾਚਾ ਕੋਈ ਡਾਚਾ ਯਾਰ ਗੱਲ ਏ ਬਈ ਮੁਸਲਮਾਨ ਤੇ ਉਹ ਤੂੰ ਮੁਸਲਮਾਨ ਹੈ ਜਿਆ ਜਿਆ ਮੁਸਲਮਾਨ ਅਲਹਮਦੁਲਿਲਾ ਤੂੰ ਮੇਰਾ ਬਿਰਾ ਹੈ ਠੀਕ ਹੈ ਫਰਜ਼ ਬਣਦਾ ਹੈ ਕਿ ਮੈਂ ਤੇਰਾ ਇਲਾਜ ਕਰਾਂ ਇੱਥੇ ਹੈ ਕਸੀਆਂ ਵਾਲਾ ਪੀਰ ਮੈਂ ਤੈਨੂੰ ਖੇਨਵਾਈਨਾ ਠੀਕ ਹੈ ਤੇ ਉਹਨੂੰ ਪੈਸੇ ਤੂੰ ਦੇਵਣੇ ਮੈਂ ਕੋਈ ਨਹੀਂ ਦੇਵਣੇ ਕੋਈ ਗੱਲ ਨਹੀਂ ਮੈਂ ਤੇ ਹਲੂ ਸਾਲ ਨੌਕਰੀ ਕਰਦੇ ਦੇ ਸੰਚ ਰੱਖੀ 25 ਚਲੋ ਆ ਵਾ ਤੈਨੂੰ ਲਾ ਚੱਲਾਂ ਅੱਲਾ ਦਾ ਨਾਮ ਹੀ ਮੇਰੇ ਕੋ ਖੇਰਵਾ ਦੇ ਹਾਂ ਤੈਨੂੰ ਨਾ ਲਾ ਜਾਵਾਂ ਨਾ ਤੇ ਲਾ ਚਲੋ ਕਿਉਂਕਿ ਤੂੰ ਮੇਰਾ ਕੀਤਾ ਨੁਕਸਾਨ ਤੈਨੂੰ ਵੇਖ ਤੇ ਪਤਾ ਨਹੀਂ ਸਾਏ ਬਾਲ ਖੰਸਨ ਸਾਏ ਬੰਦੇ ਖੰਸਨ ਛੱਲੀ ਤੇ ਬੜਾ ਖਰਚ ਹੋਇਆ ਪਿਆ ਖੂਨ ਵਟੀ ਜਾਂਦੀ ਹੈ ਕੋਈ ਗੱਲ ਨਹੀਂ ਬਸ ਮੇਰੇ ਕੋਈ ਘਰ ਦੇ ਗਾਣੇ ਆਨ ਮੈਂ ਸਾਰੇ ਵੇਚ ਤੇ ਇਸ ਮਕਈ ਪਾ ਲਈਏ ਹੈ ਖਾਦ ਪਾਉਂਦੀ ਏ ਇਹਦੇ ਸਪਰੇ ਪਾਉਂਦੀ ਏ ਇਹਦੇ ਝੁੰਡੀ ਵਾਲੀ ਦਵਾਈ ਵੇਖੀ ਝੁੰਡੀ ਵਾਲੀ ਕੋਈ ਨਹੀਂ ਜਿਹੜੀ ਮਾਈ ਆਈ ਕਰ ਤੇ ਪੈਂਦੀ ਵਧੀ ਉਹ ਹੀ ਪਈ ਹੋਈ ਏ ਇਹ ਤਾਂ ਭਲੇ ਨਾਲ ਤੂੰ ਮੋਇਆ ਨਹੀਂ ਹੈ ਜੋ ਮੈਂ ਆ ਗਈਆਂ ਤਾਂ ਉਹ ਮੈਨੂੰ ਕੀ ਕਰ ਲੈ ਚਲੋ ਤੈਨੂੰ ਬਾਹਰ ਮੈਂ ਤੈਨੂੰ ਲੈ ਚੱਲਣਾ ਯਾਰ ਰੋਡ ਤੇ ਨਾ ਗਵਰਨਮੈਂਟ ਭਵਨ ਦਿੰਦੀ ਮੈਂ ਕਹਿੰਦੀ ਕੱਸੀ ਵਾਲਾ ਕੀਮ ਸੂਬਾਂ ਦਾ ਕੋਈ ਗਾਹਕ ਹੀ ਨਹੀਂ ਆ ਰਿਹਾ ਯਾ ਮੇਰੇ ਅੱਲਾ ਕੋਈ ਚੰਗਾ ਗਾਹਕ ਦੇ ਨੇਕ ਦੇ ਜਿਹੜਾ ਬੱਕੀ ਦਾ ਕੁੱਟ ਹੋਇਆ ਹੋਵੇ
हकीम साहब हां जी इनु चेक करो इनु चेक करो बीमारी मेरे गाल कतल ना पावे ये तो मेरा नुकसान ही नेत करेंदी है चलो मुसलमान दा ध्यान करना फर्ज बनदा मुसलमानी काम कीता तो मैं ते दिल लाया खामोश हो जाए मैं चेक वेक कर देंदी अगली पिछली सारी दुनिया वेक चेक कर दे गोली पूरी खा लेना अच्छा पूरी खा लेना गोली खा लेना काबू करे काबू करे काबू की बैठा हकीम साहब चंगी पूरी दे बंद करके रख दियो ना जरा सीम ना चमड़े ठीक बड़ी मेहरबानी जी बहुत आ पूरी ना दूध ना लवनी ना चाह ना अच्छा कड़क हौसले ना लवनी अच्छा जी अच्छा हौसला ना आवे तो मोड़ की छाना लवनी है एक खटिया लवनी है गिलानिया स्टूडियो यूट्यूब पर सर्च करना ना भूलिए शुक्रिया ओके गिलानिया स्टूडियो यूट्यूब पर सर्च करना ना भूलिए शुक्रिया ओके अल्लाह।